कोई भी किताब जी कि भी नहीं मिलती उन्होंने भाल के चाहे किसी बंद को पई हो चाहे कितों भी लिया के 100% आप कोशिश करते हैं बंदे दईए ही दईए। इस बार के ऑर्डर ने एक पैक किया पै एक पैक करना 35-40 किलो का ठीक आस्ट्रेलिया जा रहा उपरला कनेडा जा रहा अच्छा लेंगे ने लोग नहीं जी वीरे बहुत ज्यादा लोग अपन ही लगता हूँ भी सोशल मीडिया से जाके ना भी लोग सिर्फ कल मोबाइल ही चला रहे हैं पर बहुत वीर ने जो किताबा पढ़ते हैं कि अपने पब्लीकेशन चाहिए अपनी हूं तक 29 किताबा आ चुकी ने जी माँ बोली तो माँ गुरदन की किताब चो हूं तक 8 गाने आ चुके हैं बाकी होर भी गाने आ रहे हैं इको किताब चो 8 गाने हाँ जी 8 गाने आ चुके हैं। सत श्रीकाल दोस्तों अज एक बहुत जानकारी भरपूर वीडियो लेके आए हैं अज आप पहुँचे हाँ दी किताब आर्ट पब्लीकेशन पंजाबी यूनिवर्सिटी के बिल्कुल सामने तो जिहड़े किताब पढ़ने शौकीन मित्र ने उन्हां लई बहुत वधिया मतलब कल्ली कल्ली किताब तुसीं एक वट्सएप पर मैसेज करके जां कॉल करके लै सकदे हो जो भी तुहानूं कितों नहीं मिल रही वो इत्थों मिल जाती है जी। तो अज मैं किताब लैण आया सीगा शेरे पंजाब महाराजा रणजीत सिंह जी तो वह इतों मैनू मिली है तो मैं क्यों ना दर्शकों नाल शेयर किया जाए तो दर्शकों को दिखाया जाए क्योंकि जो भी किताबा पढ़ने शौकीन ने साहित्यक जुड़े हुए ने उन्हों जानकारी देिए भी कि कोई भी किताब नहीं मिलती वो इतों मिल जाती है भाई होर को अवेलेबल होंगी हैगी दी किताब आर्ट पब्लीकेशन। सत श्रीकाल जी सब तो पहले तो ना दर्शकों को अपना नाम तो आप कि लोकेशन से खड़े वीरे मेरा नाम मनिंदर बब्बू है जी आप इस टाइम खड़े हैं पंजाबी यूनिवर्सिटी अपोजिट साइड तो मेहता स्वीट की बैकसाइड कालो कंपलैक्स है उत्थे अपनी शॉप है दी किताब आर्ट पब्लीकेशन से जी जी बी जी पहला तो बई सब तो पहला थोड़ा बधाई क्योंकि अज के टाइम च लोग मोबाइल से जुड़े हुए हैं हाँ जी तो मैं लगता भी बहुत घट लोग होंगे जो किताबों जुड़े होंगे वो तुम एक्सपीरियंस दसो बई अजक लेंगे ने लोग नहीं जी वीरे बहुत ज्यादा लोग अपन ही लगता हूँ भी सोशल मीडिया से जाके ना भी लोग सिर्फ कल मोबाइल ही चला रहे हैं जी पर बहुत वीर ने जो किताबा पढ़ते हैं बहुत बजुर्ग ने अपने माता भैन हो रही बहुत ने जिमें कि आप देख सकते हैं अजक बहुत सारिया किताबा अपने बाहर बैठे भी भैन भरा भी मंगा रहे हैं इस बार के ऑर्डर ने एक पैक किया पै एक पैक करना 35-40 किलो का आस्ट्रेलिया जा रहा उपरला कनेडा जा रहा कनेडा हाँ जी हाँ जी नीचे अजे पैक करना जी ठीक है जी कुछ किताबा होर ऐड करनी तो सारी ही सिख हिस्टरी है ये ठीक टोटली तो लोग आपदी मतलब भी बहुत खुशी होंगी है भी लोग आपदी जड़ा ना जुड़े हुए हैं बाहर रह के भी ठीक है भाई हाँ जी भाई जी जिम्मे अजक बड़े बड़े शोरूम या बड़े बड़े दुकाना करी जाते लोग हाँ जी फिर तुम्हें किए लगे मतलब एक बार थोड़ा जहाँ होंगे ना मन च भी यार पता नहीं लोग एक्सैप्ट करे कि नहीं क्योंकि अज तो आने तो 10-15 साल पहला तो लोग बहुत जुड़े हुए थे हाँ जी अपनी हिस्टरी नाल इदा सी जो अभी पढ़ते होंगे सके खुद भी लिटरेचर ना जुड़े हुए मेरी एम फिल की हुई है जी पंजाबी दे ना तो नैट वगैरह मेरा सारा कुछ क्लीयर है जी पर जो आप देखते सी ना भी आप अपना एरिया जो बठिंडा हो गया ज गंगानगर हनुमानगढ़ इधर आप किताबा नहीं मिलती जी जी भाई हाँ जी अपनी सब तो वीड्डी कमजोरी वो इलाका जो पिछड़े हुआ तो कहें भी आप किताबों नहीं जुड़े हुए फिर यूनिवर्सिटी तो इतनी मिलती हाँ जी हाँ जी इतों ही मिलती फिर अभी यूनिवर्सिटी बैठे थे फिर अभी ऑनलाइन एक पेज बनाया आपका जी भाई ठीक है जी फिर उस दे राही फिर लोग सानू मैसेज कर लगे फिर असी भेजन लगे फिर साडा रुझान वधिया जी भाई हाँ जी फिर असी सोचा क्यों ना ऐसे ही काम नू प्रोपर किया जाए लोगों तक किताबा पहुंचाइया जान देश च विदेश च जिथे भैन भाई जो भी बैठे ने अपने सब तक आप सेवा कर रहे हैं जी ठीक है भाई हाँ जी भाई जी जिम्मे मैं आके तुहाडे तो मतलब आ बुक पूछी मैं नाल दी नाल किताब लभ के दी हाँ जी पर जो कोई वीर मैसेज करता है या कॉल करता है भी मैं आह बुक चाहिए हाँ वो अवेलेबल हो जाती है हाँ जी हाँ जी आप पूरी कोशिश करते हैं 100% कोई भी किताब जी कि भी नहीं मिलती उन्होंने भाल के चाहे किसी बंद को पई हो चाहे कितों भी लिया के 100% आप कोशिश करते हैं बंदे दईए ही दईए जो भी अपने को गाहक आता ठीक है जी हाँ जी मतलब कोई बुक तो रह नहीं सकती कोई भी मैसेज आ गया वो अवेलेबल कराओगे तो हाँ जी हाँ जी जरूर जी जरूर ठीक है पूरी गरंटी है जी अपनी ठीक है भाई हाँ जी तो भाई जे एक गल करिए ये पब्लीकेशन तुसी नाल लिखा हुआ हाँ जी अजे आप देखते दे दा किताब आर्ट होंदा हाँ जी पर पब्लीकेशन हाँ जी हाँ जी ये मतलब अपना पब्लीकेशन का भी काम नाल हाँ जी हाँ जी अपना पब्लीकेशन का भी काम आप किताबा प्रिंट भी करते हैं इधर आप देख सकते हैं भाई होरी कंपोज भी आप इतने ही करते हैं प्रिंट भी आप इतने ही ठीक है सारा काम आप इतने ही करते हैं टोटल तुसी सिर्फ कला आपका डाटा भेजना ठीक है भाई उदू बाद सारा काम साडा ही थोड़े हाथ किताब होगी थोड़ी पब्लिश की होगी किन्नी है भाई अपने पब्लीकेशन चाहिए अपनी हूं तक 29 किताबा आ चुकी ने जी यूट्यूबर साहब की है ना बी जी हाँ जी हाँ जी बी नरमा किताब है क्रॉप इनफॉर्मेशन क्रॉप इनफॉर्मेशन साढ़े बड़े भरा प्रगट की किताब हैगी साढ़े भरा की किताब भी भाई जरूर खरीद दो हाँ जी हाँ जी जरूर अपने पब्लीकेशन हाँ जी हाँ जी भी अपनी हुई है इन्हें होर किताब झोना जी आ रही है इस बार वह भी ISBN नंबर आ गया वो भी तैयार हो रही है जी ठीक है जी हाँ जी हाँ जी वो भी किसान भरावों तक आप छेती ही ले आवेंगे चलो यह साढ़े बड़े भरा ने हाँ जी हाँ जी बाकी सिमर बई की किताब ठीक है जी समान बई की सिमर दराहा बई की हाँ जी हाँ जी कैफियत किताब अजकल बहुत चल रही है भाई बहुत है ना अजकल वायरल आ गई हाँ जी हाँ जी बहुत वायरल है अपने नावल जी बहुत वधिया ਹਨੇਰੇ ਤੋਂ ਪਾਰ ਹਨਾ ਜੀ ਹਾਂਜੀ ਹਾਂਜੀ ਨਿਸ਼ਾ ਭਾਰਦਵਾਜ ਠੀਕ ਹੈ ਜੀ ਮੀਲ ਪੱਥਰ ਤੇ ਮੁਸਾਫਰ ਜੀ ਮਾਂ ਬੋਲੀ ਤੇ ਮਾਂ ਗੁਰਦਨ ਦੀ ਕਿਤਾਬ ਹੈ ਜੋ ਹੰਤ ਤੱਕ 8 ਗਾਣੇ ਆ ਚੁੱਕੇ ਨੇ ਤੇ ਬਾਕੀ ਹੋਰ ਵੀ ਗਾਣੇ ਆ ਰਹੇ ਨੇ ਇਹਦੇ ਵਿੱਚੋਂ ਇੱਕੋ ਕਿਤਾਬ ਚੋਂ 8 ਗਾਣੇ ਆ ਚੁੱਕੇ ਹਾਂਜੀ 8 ਗਾਣੇ ਆ ਚੁੱਕੇ ਨੇ ਠੀਕ ਹੈ ਬਾਈ ਜੀ ਹਾਂਜੀ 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 ਬਹੁਤ ਵਧੀਆ ਕਿਤਾਬ ਹੈ ਜੀ ਠੀਕ ਹੈ ਜੀ ਹਾਂਜੀ
ਤੇ ਆਹ ਕਿਤਾਬ ਵੀ ਬਹੁਤ ਵਿਕੀ ਤੇਰੇ ਤੋਂ ਮੇਰੇ ਤੱਕ ਇਹਦੇ ਵੀ ਤੀਜਾ ਐਡੀਸ਼ਨ ਹੁਣ ਚੱਲ ਰਿਹਾ ਕਮਲ ਸਿੱਧੂ ਤੇ ਮਨਿੰਦਰ ਬੱਬੂ ਜੀ ਹਾਂਜੀ ਹਾਂਜੀ ਇਹ ਆਪਣੀ ਹਾਂਜੀ ਇਹ ਆਪਣੀ ਹੈ ਠੀਕ ਹੈ ਜੀ ਹਾਂਜੀ ਇਹ ਵੀ ਕੰਗ੍ਰੈਚੁਲੇਸ਼ਨ ਹੈ ਤੁਹਾਨੂੰ ਇਹ ਗੱਲਾਂ ਬਾਤਾਂ ਜੀ ਇਹ ਕਿਤਾਬ ਵੀ ਹੁਣ ਆਈ ਹੈ ਇਹ ਵੀ ਬਹੁਤ ਵਧੀਆ ਚੱਲੀ ਹੈ ਜੀ ਆਪਣੀ ਕਿਤਾਬ ਠੀਕ ਹੈ ਬਾਈ ਜੀ ਹਾਂਜੀ ਹਾਂਜੀ ਤੇ ਬਾਈ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ ਆਪਣੇ ਲਿਟਰੇਚਰ ਨਾਲ ਆਪਣੇ ਨੌਜਵਾਨਾਂ ਨੂੰ ਹਿਸਟਰੀ ਨਾਲ ਜੋੜ ਰਹੇ ਹੋ ਹਾਂਜੀ ਹਾਂਜੀ ਬਾਈ ਜੇ ਗੱਲ ਕਰੀਏ ਹੁਣ ਮੇਰੇ ਨਾਲ ਵੀ ਜ਼ਿਆਦਾਤਰ ਨੇ ਜੋ ਮੇਰੇ ਦਰਸ਼ਕ ਜੁੜੇ ਹੋਏ ਨੇ ਹਾਂਜੀ ਇਤਿਹਾਸ ਵਿਰਸੇ ਨਾਲ ਜੁੜੇ ਹੋਏ ਨੇ ਵਿਰਸੇ ਤੇ ਇਤਿਹਾਸ ਵਾਲੀਆਂ ਬਾਈ ਸਾਰੀਆਂ ਕਿਤਾਬਾਂ ਥੋੜਾ ਜਿਹਾ ਉਹ ਵੀ ਦਿਖਾ ਦਈਏ ਆਪਾਂ ਹਾਂਜੀ ਮਿਲ ਜਾਂਦੀਆਂ ਨੇ ਹਾਂਜੀ ਨੇੜਿਓਂ ਦਿਖਾ ਦਿਓ ਬਾਈ ਇਧਰ ਆਹ ਦੇਖ ਲਓ ਜੀ ਆਪਣੇ ਕੋਲ ਜਿਵੇਂ ਪੰਜਾਬ ਪਿਆ ਜੀ ਜੀ ਬਾਈ ਹਾਂਜੀ ਇਹ ਤਿੰਨ ਭਾਗਾਂ ਦੇ ਵਿੱਚ ਆਪਣੇ ਕੋਲੇ ਆਉਂਦਾ ਹੈਗਾ ਠੀਕ ਹੈ ਜੀ ਅਦੇ ਆਦ ਕਾਲ ਤੋਂ ਲੈ ਕੇ ਹੁਣ ਤੱਕ ਠੀਕ ਹੈ ਜੀ ਆਹ ਦੇਖੋ 1947 ਤੱਕ ਜਦੋਂ ਤੱਕ ਪੰਜਾਬ ਸੀਗਾ 1849 ਤੋਂ 1947 ਦਾ ਹਾਂਜੀ ਇਹ ਤਿੰਨ ਭਾਗ ਨੇ ਇਹਦੇ ਵਿੱਚ ਠੀਕ ਹੈ ਜੀ ਹਾਂਜੀ ਇਹ ਆਪਣਾ ਪਹਿਲਾਂ ਦਾ ਆ ਗਿਆ 1849 ਤੋਂ ਇਹ ਧਰਤੀ ਦੀ ਹਿੱਕ ਵਿੱਚ ਖੂਨੀ ਪੰਜਾ ਇਹ ਕਿਤਾਬ ਅੱਜ ਕੱਲ੍ਹ ਬਹੁਤ ਵਾਇਰਲ ਹੋਈ ਪਈ ਹੈ ਜੀ ਡਾਕਟਰ ਦਲਜੀਤ ਸਿੰਘ ਦੀ ਹਾਂਜੀ ਹਾਂਜੀ ਬਹੁਤ ਚੱਲ ਰਹੀ ਹੈ ਕਿਤਾਬ ਜੀ ਇਹ ਆਰਥਿਕ ਜਿਵੇਂ ਹੁੰਦਾ ਆਪਣਾ ਕਿਵੇਂ ਆਪਣੀ ਲੁੱਟ ਹੋ ਰਹੀ ਹੈ ਧਰਤੀ ਦੀ ਠੀਕ ਹੈ ਜੀ ਹਾਂਜੀ ਇਹ ਉਸ ਤੇ ਜੀ ਪੰਜਾਬ ਦੇ ਪਾਣੀਆਂ ਦੀ ਜਿਹੜੀ ਗੱਲ ਬਾਈ ਸਿੱਧੂ ਮੂਸੇ ਵਾਲੇ ਨੇ ਵੀ ਕੀਤੀ ਜੀ ਬਾਈ ਹਾਂਜੀ ਹਾਂਜੀ ਵੀ ਕਿਵੇਂ ਦੂਜੇ ਜਿਹੜੇ ਕੇਂਦਰ ਸਰਕਾਰ ਆਪਣੇ ਹੱਕ ਲੁੱਟ ਰਹੀ ਹੈ ਉਹ ਗੱਲਾਂ ਹਨ ਆਪਣੇ ਜੀਵਨ ਇਤਿਹਾਸ ਗੁਰੂ ਸਾਹਿਬ ਹੋ ਰਿਹਾ ਦਾ ਜੀ ਜੀ ਹਾਂਜੀ ਮੱਕੇ ਮਦੀਨੇ ਦੀ ਗੋਸ਼ਟ ਉਹਨਾਂ ਦੀ ਕਿਤਾਬ ਠੀਕ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਤਾਬ ਹਨਾ ਜੀ ਜੀ ਹਾਂਜੀ ਹਾਂਜੀ ਤੇ ਗਦਰੀ ਬਾਬੇ ਹੋਰਾਂ ਦੀ ਕਿਤਾਬ ਜੀ ਕਰਤਾਰ ਸਿੰਘ ਸਰਾਭਾ ਉਹ ਆਪਣੇ ਕੋਲੇ ਸਾਰੀਆਂ ਹੀ ਮਿਲ ਜਾਂਦੀਆਂ ਨੇ ਜੀ ਕਿਤਾਬਾਂ ਠੀਕ ਹੈ ਬਾਈ ਹਾਂਜੀ ਹਾਂਜੀ ਤੇ ਬਹੁਤ ਵਧੀਆ ਬਾਈ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਹਾਂਜੀ ਇਤਿਹਾਸ ਦੀਆਂ ਸਾਰੀਆਂ ਕਿਤਾਬਾਂ ਆਪਣੇ ਕੋਲੇ ਲਗਭਗ ਅਵੇਲੇਬਲ ਹੁੰਦੀਆਂ ਨੇ ਹਰ ਟਾਈਮ ਠੀਕ ਹੈ ਬਾਈ ਜੀ ਹਾਂਜੀ ਤੇ ਬਾਈ ਜੇ ਕਿਸੇ ਵੀਰ ਨੇ ਲੈਣੀ ਹੋਵੇ ਹਾਂਜੀ ਬੁੱਕ ਕੋਈ ਵੀ ਲੈਣੀ ਹੈ ਤੇ ਉਹ ਤੁਹਾਨੂੰ ਆਰਡਰ ਕਿਵੇਂ ਕਰ ਸਕਦਾ ਹਾਂ ਆਪਣਾ ਇੰਸਟਾਗ੍ਰam ਤੇ ਪੇਜ ਹੈ ਜੀ ਬੁੱਕ ਏ ਕਿਤਾਬ ਉੱਥੇ ਆਪਣੇ ਨਾਲ 12,000 ਲੋਕ ਜੁੜੇ ਹੋਏ ਨੇ ਜੀ ਉਸ ਤੇ ਵੀ ਆਪਾਂ ਨੂੰ ਕਰ ਸਕਦੇ ਆ ਬਾਕੀ ਮੇਰਾ ਨੰਬਰ ਹੈਗਾ ਜੀ ਉਹ ਆਪਾਂ ਮੈਂਸ਼ਨ ਕਰ ਦਾਂਗੇ ਜੀ ਠੀਕ ਹੈ ਜੀ ਹਾਂਜੀ ਤੇ ਮੈਨੂੰ ਵਟਸਐਪ ਕਰੋ ਚਾਹੇ ਉੱਥੇ ਕਰੋ ਮੈਸੇਜ ਠੀਕ ਹੈ ਜੀ ਹਾਂਜੀ ਮਤਲਬ ਗੂਗਲ ਪੇ ਕਰਦੇ ਤੁਸੀਂ ਡਿਲੀਵਰੀ ਕਰਦੇ ਹਾਂਜੀ ਚਾਹੇ ਕੈਸ਼ ਔਨ ਡਿਲੀਵਰੀ ਵੀ ਹੋ ਜਾਂਦੀ ਹੈ ਉਹ ਵੀ ਕੋਈ ਚੱਕਰ ਨਹੀਂ ਠੀਕ ਹੈ ਤੇ ਡਿਲੀਵਰੀ ਚਾਰਜਸ ਬਈ ਅਲੱਗ ਪੈਂਦੇ ਨੇ ਜਾਂ ਕਿਵੇਂ ਹੁੰਦਾ ਨਹੀਂ ਆਪਣੇ ਇੰਡੀਆ ਵੀ ਡਿਲੀਵਰੀ ਚਾਰਜਸ ਆਪਾਂ ਫ੍ਰੀ ਰੱਖੇ ਹੋਏ ਨੇ ਤੇ ਬਾਹਰਲਿਆਂ ਲਈ ਹੈਗਾ ਹਾਂਜੀ ਬਾਹਰਲਿਆਂ ਲਈ ਫਿਰ ਉਹ weight ਦੇ ਅਕੋਰਡਿੰਗ ਉਹਨਾਂ ਦੇ ਜੋ ਵੀ ਹੁੰਦੇ ਨੇ ਠੀਕ ਹੈ ਬਈ ਹਾਂਜੀ ਹਾਂਜੀ ਤੇ ਬਈ ਕੋਈ ਹੋਰ ਵੀ ਤੁਸੀਂ ਨਾਲ ਜਿਵੇਂ ਅੱਜ ਕੱਲ ਨੌਜਵਾਨਾਂ ਨੂੰ ਜੋੜਨ ਲਈ ਕੋਈ ਉਪਰਾਲਾ ਕਰ ਰਹੇ ਹੋ ਕਿ ਇੰਸਟਾ ਤੇ ਮਤਲਬ ਪੂਰਾ ਇੰਸਟਾ ਤੇ ਪੂਰੇ ਡਟੇ ਹੋਏ ਆ ਜੀ ਬਾਕੀ ਸਕੂਲਾਂ ਦੇ ਵਿੱਚ ਜੋ ਵੀ ਗ੍ਰਾਂਟਾਂ ਆਉਂਦੀਆਂ ਨੇ ਲਾਇਬ੍ਰੇਰੀਆਂ ਦੇ ਵਿੱਚ ਕਿਤਾਬਾਂ ਭੇਜਣਾ ਕਿਤੇ ਵੀ ਜੋ ਲੰਗਰ ਲੱਗਦੇ ਨੇ ਠੀਕ ਹੈ ਜਿਵੇਂ ਕਿਸਾਨੀ ਧਰਨੇ ਵੇਲੇ ਅਸੀਂ 4 ਲੰਗਰ ਲਾਏ ਸੀਗੇ ਜੀ ਬਾਈ ਦੀਪ ਸਿੱਧੂ ਦੇ ਭੋਗ ਤੇ ਵੀ ਸਾਨੂੰ ਬਾਹਰੋਂ ਸਹਿਯੋਗ ਆਇਆ ਸੀਗਾ ਤੇ ਉਦੋਂ ਵੀ ਅਸੀਂ ਲੰਗਰ ਲਾਇਆ ਸੀਗਾ ਅਸੀਂ ਐ ਜਦੋਂ ਵੀ ਸੰਗਤ ਕਹਿ ਦਿੰਦੀ ਹੈ ਜੀ ਠੀਕ ਹੈ ਜੀ ਨਾਲ ਪਿੱਛੇ ਵੀ ਦੇਖ ਰਹਿਣਾ ਪੰਜਾਬੀ ਯੂਨੀਵਰਸਿਟੀ ਪੁਸਤਕ ਮੇਲੇ ਹਾਂਜੀ ਹਾਂਜੀ ਤੇ ਸਟਾਲਾਂ ਤੇ ਵੀ ਆਪਾਂ ਜਿੱਥੇ ਵੀ ਮੇਲੇ ਲੱਗਦੇ ਨੇ ਉੱਥੇ ਵੀ ਆਪਾਂ ਸਟਾਲਾਂ ਲਾਉਣੇ ਆ ਜੀ ਠੀਕ ਹੈ ਬਾਈ ਹਾਂਜੀ ਠੀਕ ਹੈ ਬਾਈ ਜੀ ਬਹੁਤ ਤੁਸੀਂ ਵਧੀਆ ਕੰਮ ਕਰ ਰਹੇ ਹੋ ਕਿਉਂਕਿ ਅੱਜ ਕੱਲ ਨੌਜਵਾਨ ਪੀੜ੍ਹੀ ਜਿਹੜੀ ਜ਼ਿਆਦਾ ਵੈਸੇ ਜੋ ਆਪਣੀ ਉਮਰ ਦੇ ਆ ਗਏ ਉਹ ਤਾਂ ਬਹੁਤ ਮਤਲਬ ਜੁੜੇ ਹੋਏ ਨੇ ਹਾਂਜੀ ਹਾਂਜੀ ਪਰ ਜਿਹੜੇ ਨਵੇਂ ਮੁੰਡੇ ਆਏ ਇਕੱਲਾ ਆਇਲਸ ਤੋਂ ਬਾਅਦ ਉਹਨਾਂ ਨੂੰ ਪਤਾ ਹੀ ਨਹੀਂ ਕੁਛ ਹਾਂਜੀ ਪਰ ਜਦੋਂ ਬਾਹਰ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਆਪਣਾ ਇਤਿਹਾਸ ਕੀ ਸੀ ਆਪਣਾ ਵਿਰਸਾ ਕੀ ਸੀ ਤਾਂ ਉਹ ਇੱਥੋਂ ਪਤਾ ਲੱਗਦਾ ਵੀ ਹੁਣ ਜਾਂਦੀਆਂ ਨੇ 75 ਕਿਤਾਬਾਂ ਹਨ ਬਾਈ ਹਾਂਜੀ ਹਾਂਜੀ ਹੋਰ ਬਾਈ ਕੋਈ ਸੰਦੇਸ਼ ਦੇਣਾ ਚਾਹੋ ਦਰਸ਼ਕਾਂ ਨੂੰ ਬਸ ਜੀ ਵੀਰੇ ਪੜ੍ਹਦੇ ਰਹੋ ਸੁੱਖ ਸ਼ਾਂਤੀ ਨਾਲ ਰਹੋ ਸਾਰੇ ਵੀਰੇ ਜੀ ਤੇ ਕਿਤਾਬਾਂ ਦੇ ਨਾਲ ਜੁੜੇ ਰਹੋ ਕਿਉਂਕਿ ਕਿਤਾਬਾਂ ਹੀ ਆਪਣੀ ਹੋਂਦ ਨੂੰ ਬਚਾਏ ਰੱਖਣ ਦਾ ਇੱਕ ਤਰੀਕਾ ਹੈਗਾ ਜਿਹੜਾ ਇਸ ਟਾਈਮ ਹੈਗਾ ਨਹੀਂ ਤਾਂ ਭੰਬਲ ਭੂਸੇ ਪਾਉਣ ਨੂੰ ਤਾਂ ਬਹੁਤ ਦੁਨੀਆ ਪਈ ਹੈ ਸਰਕਾਰਾਂ ਵੀ ਤੇ ਸਾਰੇ ਇਹੀ ਕੰਮ ਕਰ ਰਹੇ ਨੇ ਧੰਨਵਾਦ ਜੀ ਧੰਨਵਾਦ ਬਾਈ ਜੀ ਬਹੁਤ ਬਹੁਤ ਧੰਨਵਾਦ ਤੇ ਜਿਵੇਂ ਆਪਾਂ ਵੀਰ ਹੋਰਾਂ ਨਾਲ ਗੱਲਬਾਤ ਕੀਤੀ ਤੇ ਦੀ ਕਿਤਾਬ ਆਰਟ ਪਬਲੀਕੇਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਿਲਕੁਲ ਓਪੋਜਿਟ ਬਾਈ ਹੋਰਾਂ ਦੀ ਸ਼ੌਪ ਹੈ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਿਤਾਬ ਇਤਿਹਾਸ ਰਿਲੇਟਡ ਲਾ ਲਓ ਹਿਸਟਰੀ ਦੀ ਕੋਈ ਵੀ ਮਤਲਬ ਤੁਹਾਨੂੰ ਚਾਹੀਦੀ ਆ ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ ਵਟਸਐਪ ਨੰਬਰ ਅਤੇ ਕਾਲਿੰਗ ਨੰਬਰ ਆਪਾਂ ਸਕਰੀਨ 'ਤੇ ਲਾਇਆ ਹੋਇਆ ਅਤੇ ਵੀਰ ਹੋਰਾਂ ਨਾਲ ਜ਼ਰੂਰ ਕੰਟੈਕਟ ਕਰਿਓ ਪੂਰੀ ਦੁਨੀਆ ਦੇ ਵਿੱਚ ਡਿਲੀਵਰੀ ਕਰਦੇ ਨੇ ਅਤੇ ਮਤਲਬ ਉਹ ਵੀ ਚੈਲੰਜ ਆ ਵੀ ਕੋਈ ਵੀ ਕਿਤਾਬ ਆ ਜਿਹੜੀ ਤੁਹਾਨੂੰ ਕਿਤੋਂ ਨਹੀਂ ਮਿਲਦੀ ਤੁਸੀਂ ਬਾਈ ਹੋਰਾਂ ਨੂੰ ਟਾਈਮ ਦਿਓ ਵਟਸਐਪ ਕਰਿਓ ਤੁਹਾਨੂੰ ਮਿਲੂਗੀ ਅਵੇਲੇਬਲ ਹੋਊਗੀ ਅਤੇ ਜੇ ਕੋਈ ਵੀਰ ਆਪਣੀ ਕਿਤਾਬ ਛਪਾਉਣਾ ਆਪਦੀ ਪਬਲੀਕੇਸ਼ਨ ਕਰਾਉਣਾ ਚਾਹੁੰਦਾ ਉਹ ਵੀ ਬਾਈ ਹੋਰਾਂ ਕੋਲ ਸਾਰਾ ਇੰਤਜ਼ਾਮ ਆ ਬਾਈ ਕਿਹਦਾ ਇਹ ਰਹਿ ਗਿਆ ਸੀ ਇਹਦਾ ਫਿਰ ਕੀ ਚਾਰਜਸ ਵਗੈਰਾ ਰਹਿੰਦਾ ਗਾ ਜੇ ਆਪਾਂ ਕਿਸੇ ਨੇ ਕਰਵਾਉਣੀ ਹੋਵੇ ਇਹਦੇ ਇਹ ਹੁੰਦੇ ਨੇ ਜਿਵੇਂ ਆਪਾਂ ਜ਼ਿਆਦਾਤਰ ਨਾ ਨੌਜਵਾਨ ਲਿਖੀ ਬਹੁਤ ਬੈਠੇ ਨੇ ਹਾਂਜੀ ਹਾਂਜੀ ਪਰ ਉਹਨਾਂ ਨੂੰ ਕੋਈ ਰਾਹ ਹੀ ਨਹੀਂ ਮਿਲਦਾ ਵੀ ਅਸੀਂ ਕਿਤਾਬ ਕਿੱਥੋਂ ਪਬਲੀਕੇਸ਼ਨ ਕਰਾਈਏ ਕਿਉਂਕਿ ਇਹਦਾ ਸਾਰਾ ਪ੍ਰੋਸੀਜਰ ਹੁੰਦਾ ਹੋਊਗਾ ਕੋਈ ਹਾਂਜੀ ਹਾਂਜੀ ਉਹਦਾ ਕੀ ਰਹਿੰਦਾ ਬਈ ਚਾਰਜਸ ਉਹਦੇ ਚਾਰਜਸ ਇਹ ਹੁੰਦੇ ਜਿੰਨੇ ਆਪਣੇ ਪੇਜਾਂ ਦੀ ਕਿਤਾਬ ਹੈ ਜਿੰਨੇ ਆਪਾਂ ਕਾਪੀਜ਼ ਪ੍ਰਿੰਟ ਕਰਾਉਣੀ ਆ ਉਸ ਦੇ ਅਕੋਰਡਿੰਗ ਹੀ ਉਹਦਾ ਸਾਰੇ ਚਾਰਜਸ ਹੁੰਦੇ ਨੇ ਠੀਕ ਹੈ ਬਈ ਹਾਂਜੀ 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 ਤੇ ਦੋਸਤੋ ਇਹ ਵੀ ਬਹੁਤ ਵਧੀਆ ਗੱਲ ਦੱਸੀ ਆ ਤੇ ਕਿਉਂਕਿ ਆਪਣੇ 'ਚ ਹੁਨਰ ਹੁੰਦਾ ਆਪਣੇ 'ਚ ਕਲਾ ਹੁੰਦੀ ਆ ਹਾਂਜੀ ਪਰ ਉਹ ਛੁਪੀ ਰਹਿ ਜਾਂਦੀ ਆ ਹਾਂਜੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਜਾਈਏ ਕਿੱਥੇ ਹਾਂਜੀ ਵੀ ਕਿਹਦੇ ਕੋਲੇ